क्रिमिनल रिपोर्ट तेरा है, पुलिस तुझे पकड़ के तेरा बैग चेक करेगा। तू बैग करा दिया ठीक है। सत श्री अकाल जी सारिआं नूं, गुड मॉर्निंग, की हाल चाल आ, वैलकम बैक टू माई यूट्यूब चैनल। तो अज मैं जा रहा वा अमृतसर तो दिल्ली स्लीपर बस से। किन्नी टिकट रहूगी, की टाइमिंग रहूगी, किन्ने टाइम च आप दिल्ली पहुँचते हैं, आई एम गोइंग टू एक्सप्लेन एवरीथिंग इन माई वीडियो। चैनल नूं सबसक्राइब कर दिओ, वीडियो सारी देखियो। तो यह भी दसूँगा अमृतसर तो बसा कितों चलदियाँ, स्लीपर बसिस, वॉल्वो बसिस, तो ट्रेन का स्लीपर बस का की डिफरेंस आ, की फैसिलिटीज़ अवेलेबल होंदियाँ। आई एम गोइंग टू एक्सप्लेन एवरीथिंग इन दिस वीडियो। तो चैनल सबसक्राइब कर दिओ। हुण आपां करदे आ जर्नी शुरू, टाइम वेस्ट नहीं करदे, थोड़ा वाला इंट्रो च आ जाओ। हुण हरीके पत्तन तो अमृतसर जाते टाइम शीट बिल्कुल नहीं मिली, घंटे का सफ़र थी, खड़ के तय करना पिया। अगे तो चलो सौ के जाना वा स्लीपर बस च, पर यह बहुत ही टायरिंग जर्नी सी अमृतसर तक। अमृतसर रेलवे स्टेशन पर मैं पहुँच चुका, तो हूँ आ चिट्टे परने वाला भाई आपू अपनी बस की तरफ लैके जा रहा वा, टिकट बुक करा ली है। बस च बह के सारा कुछ थोनों दसदा कि टिकट आ, की टाइमिंग आ, कितों बस चलनी आ, कितने बस ने लैंड होना, बस ने पहुँचना, सॉरी। तो सारा कुछ शेयर करेंगे, एक्सपीरियंस थोड़े नाल किवें दी जर्नी रहन जा रही है। सो वीडियो नूं स्किप ना करो, सारी नूं देखियो, तो डू सबसक्राइब माई चैनल। तो बई जी अंदरों ये वाला अपना बॉक्स इस तरह का, कुछ इतने तुम कुछ अपना समान रख सकते जे। तो शीट्स बहुत ही ज़्यादा कंफर्टेबल आ, इधरों तुम बाहर का व्यू चेक कर सकते जे। ये हुण अमृतसर खड़ी आ, लो जी चल पी बस अमृतसर तो, इनू तुम बंद कर सकते हो। तो इधर चार्जिंग पॉइंट वगैरह दिते हुए, दो दिते हुए आ। ये जिहड़ा बॉक्स आ इत्थे दो जणियां दे लई शीट्स होंदियां, एक इत्थे ते एक इत्थे। इधर भी फुल प्राइवेसी दित्ती गई है, तो इधरों तुसीं खोल के उतर सकदे जी। आ देखो बाहर दा भी तुहानूं दिखाऊंगा बाद च। सो हाँ जी बई जी, की हाल चाल आ? बस के अंदर आपां बैठ चुके हाँ, तो बस अमृतसर तो पई आ चल। अल्फा वन आपां क्रॉस कर चुके सी, हुणे मैं पर्दा साइड दे करके देखिया सी, ते तुहानूं वी साइड दे करके दिखा दिंदा, पर हनेरा वा, देखना कुछ नहीं आ। ते बई जी आपां तड़के दिल्ली पहुँच जाना वा, आलमोस्ट 6 बजे तो बाद पहुँचांगे, क्योंकि वैसे बस की टाइमिंग 11:30 सी जी, ते बट कोई इन्हां दीआं स्पैशल सवारियां आउणियां सी, उन्हां नूं डीकदे डीकदे बस 12 बजे तो बाद चली आ। ते जिन्ना टाइम ही लगेगा बस दा तुहानूं दसूंगा, बट पिछली बार असी 8:30 बैठे सी अमृतसर तो, सानू लाल किले बस ने 5:30 उतारता सी। तो देखते हैं अगले 7-8 घंटे किवें दे रहन वाले आ बस दे विच, आले दुआले बंद कर लिए, मतलब सेफ्टी बहुत आ इहदे विच। सो थोड़ा समान भी सेफ आ, थोड़ा पर्स, फोन, एवरीथिंग सेफ आ, तुसीं भी सेफ हो। ईवन कि लेडीज सवारियां, कुड़ियां कल्लियां भी ट्रैवल कर सकदियां बस दे विच, कोई प्रॉब्लम नहीं आ, सिक्योर बस आ। सो कुड़ियां लई बहुत वधिया बस आ, मुंडे तां चलो ट्रैवल कर ही लैंदे आ। सो लेडीज़ लई बहुत औखा हुंदा वा, जिहड़ियां जॉब्स करदियां, जे कितें बाहर पढ़दियां वा कुड़ियां, तो सो आ बस उन्होंने बहुत वधिया वा। तो हुण मेरे अगले घंटे किवें रहणगे, ये सारा एक्सपीरियंस मैं थोड़े नाल शेयर करूँगा।
ਸੋ ਇੱਕ ਕਿੰਨਾ ਏਸੀ ਦਿੱਤਾ ਜੀ ਆ ਬਹੁਤ ਹੀ ਤਕੜੀ ਕੂਲਿੰਗ ਆ ਅਤੇ ਇੱਕ ਆ ਇਹ ਆਪਣੀ ਸਿਰ ਵਾਲੀ ਸਾਈਡ ਅਤੇ ਆਹ ਵਾਲਾ ਏਸੀ ਆਪਣੀਆਂ ਲੱਤਾਂ ਵਾਲੀ ਸਾਈਡ ਆ ਅਤੇ ਪਿੱਛੇ ਚਾਰਜਿੰਗ ਪੁਆਇੰਟ ਦਿੱਤਾ ਹੋਇਆ ਜੀ ਜਿੱਦੇ 'ਤੇ ਮੈਂ ਆਪਣਾ ਲਾਇਆ ਜੀ ਪਾਵਰ ਬੈਂਕ ਚਾਰਜ ਕਿਉਂਕਿ ਦਿੱਲੀ ਜਾਣਾ ਵਾ ਉੱਥੇ ਚਾਰਜਿੰਗ ਦੀ ਤਾਂ ਲੋੜ ਪੈਣੀ ਪੈਣੀ ਆ ਸੋ ਬਾਹਰ ਘੁੰਮਣਾ ਟਰੈਵਲ ਵਲੌਗ ਬਣਾਉਣੇ ਐਂਡ ਆਲ ਅਤੇ ਇਹਦਾ ਕਿਰਾਇਆ ਸੀ ਜੀ ਇਹਨਾਂ ਨੇ ਮੇਰੇ ਤੋਂ 800 ਰੁਪਏ ਪਿਛਲੀ ਵਾਰ ਇਹਨਾਂ ਨੇ ਲਿਆ ਸੀ 600 ਰੁਪਏ ਬਟ ਉਦੋਂ ਅਸੀਂ ਦੋ ਜਾਣੇ ਸੀ ਤਾਂ ਕਰਕੇ ਦੋ ਜਣਿਆਂ 'ਚ ਸਾਨੂੰ ਆਹ ਵਾਲਾ ਕੈਬਿਨ ਸ਼ੇਅਰ ਕਰਨਾ ਪੈਂਦਾ ਵਾ ਇਹ ਦੋ ਜਣਿਆਂ ਲਈ ਹੁੰਦਾ ਇਹ ਸਿੰਗਲ ਲੈਣਾ ਵਾ ਉਹ ਨੀਚੇ ਹੁੰਦਾ ਵਾ ਅਤੇ ਬਟ ਉਹ ਫੁੱਲ ਹੋ ਜਾਂਦਾ ਟਾਈਮ ਨਾਲ ਬੁਕਿੰਗ ਹੋ ਜਾਂਦੀ ਆ ਅਤੇ ਇਸ ਤੋਂ ਇਲਾਵਾ ਰਾਈਟ ਹੈਂਡ ਸਾਈਡ 'ਤੇ ਸੀਟਾਂ ਵਾਲੀਆਂ ਸੀਟਾਂ ਹੁੰਦੀਆਂ ਜਿਵੇਂ ਨੋਰਮਲ ਬੱਸ 'ਚ ਹੁੰਦੀਆਂ ਉਹਦੀ ਟਿਕਟ ਆਈ ਥਿੰਕ 400 ਜਾਂ 450 ਦੇ ਨੀਅਰ ਅਬਾਊਟ ਹੁੰਦੀ ਆ ਬਟ ਉੱਥੇ ਏਸੀ ਦੀ ਫੈਸਿਲਿਟੀ ਅਵੇਲੇਬਲ ਨਹੀਂ ਹੁੰਦੀ ਤੁਹਾਨੂੰ ਗਰਮੀ 'ਚ ਬਹਿਣਾ ਪੈਂਦਾ ਵਾ ਬਟ 800 ਦੇ ਵਿੱਚ ਬਹੁਤ ਵਧੀਆ ਇਹ ਬੱਸ ਆ ਪਹਿਲਾਂ ਮੈਂ ਜਾਣਾ ਸੀ ਜੀ ਟ੍ਰੇਨ 'ਤੇ ਰਾਜ ਇੱਕ ਰਾਜਧਾਨੀ ਜਾਂਦੀ ਆ ਅੰਮ੍ਰਿਤਸਰ ਤੋਂ ਅਤੇ ਇੱਕ ਆਪਣੇ ਫਿਰੋਜ਼ਪੁਰ ਤੋਂ ਜਾਂਦੀ ਆ ਬੋਂਬੇ ਐਕਸਪ੍ਰੈਸ ਆਈ ਥਿੰਕ ਬਟ ਲੇਟ ਹੋ ਗਿਆ ਅੱਜ ਐਡੇ ਟਾਈਮ ਟਿਕਟ ਬੁੱਕ ਨਹੀਂ ਹੋਈ ਤਾਂ ਕਰਕੇ ਉੱਥੇ ਤਾਂ ਨਹੀਂ ਜਾਇਆ ਗਿਆ ਜਿੱਦਾਂ ਮੇਰਾ ਪਲੈਨ ਸਡਨਲੀ ਬਣ ਗਿਆ ਤਾਂ ਕਰਕੇ ਐਡੇ ਟਾਈਮ 'ਤੇ ਟਿਕਟ ਬੁੱਕ ਨਹੀਂ ਹੋ ਸਕੀ ਮੈਂ ਟਰਾਈ ਕੀਤੀ ਸੀ ਬੁੱਕ ਕਰਨ ਦੀ ਟਿਕਟ ਅਤੇ ਤਤਕਾਲ ਦੇ ਵਿੱਚ ਬੁੱਕ ਹੁੰਦੀ ਸੀ 1650 1700 ਦੀ ਥਰਡ ਏ ਸੀ ਦੀ ਅਤੇ ਉਹਦੇ ਨਾਲੋਂ ਬੈਟਰ ਵਧੀਆ ਆਪਾਂ ਨੂੰ ਆਹ ਫਸਟ ਕਲਾਸ ਏ ਸੀ ਮਿਲਿਆ ਅਤੇ ਸਿਰਫ 800 ਰੁਪਏ ਵਿੱਚ ਅਤੇ ਇੱਕ ਟ੍ਰੇਨ ਦੀ ਭੱਜੋ ਭਜਾਈ ਵੀ ਬਹੁਤ ਹੁੰਦੀ ਆ ਸੋ ਇੱਧਰ ਲਓ ਉਹ ਪਲੇਟਫਾਰਮ 'ਤੇ ਜਾਓ ਇੱਧਰੋਂ ਜਾਓ ਸੋ ਉਹ ਸਫ਼ਰ ਆਪਣੀ ਜਗ੍ਹਾ ਸਹੀ ਹੈ ਬਟ ਐਟ ਏ ਟਾਈਮ ਸਾਰੀਆਂ ਚੀਜ਼ਾਂ ਹੋਣ ਪਹਿਲਾਂ ਟਿਕਟ ਰਿਜ਼ਰਵੇਸ਼ਨ ਹੋਵੇ ਅਤੇ ਫਿਰ ਟਾਈਮ 'ਤੇ ਪਹੁੰਚੋ ਫਿਰ ਉਹ ਸਫ਼ਰ ਵਧੀਆ ਵਾ ਸੁੱਤੇ ਜਾਓ ਇਹਦੇ 'ਚ ਵੀ ਆਪਾਂ ਸੁੱਤੇ ਜਾਣਾ ਵਾ ਬਟ ਇਹਦੇ 'ਚ ਆਪਾਂ ਟਾਈਮ ਦੇ ਟਾਈਮ ਆ ਕੇ ਵੀ ਆਪਾਂ ਟਿਕਟ ਲੈ ਸਕਦੇ ਹਾਂ ਅਤੇ ਜਾ ਸਕਦੇ ਹਾਂ ਇਹਨਾਂ ਦੀ ਵੀ ਬੁਕਿੰਗ ਹੁੰਦੀ ਹੈ ਇਹਨਾਂ ਦੀ ਕੋਈ ਔਨਲਾਈਨ ਵੈਬਸਾਈਟ ਆ ਅਤੇ ਵੀਡੀਓ ਦੇ ਲਾਸਟ ਮੈਂ ਇਹਨਾਂ ਤੋਂ ਪੁੱਛ ਕੇ ਡਰਾਈਵਰ ਅਤੇ ਕਨੈਕਟਰ ਭਰਾ ਤੋਂ ਮੈਂ ਮੈਨਸ਼ਨ ਕਰ ਦੂੰਗਾ ਅਤੇ ਇਹਨਾਂ ਦਾ ਨੰਬਰ ਵੀ ਮੈਂ ਬੱਸ ਵਾਲਿਆਂ ਦਾ ਮੈਨਸ਼ਨ ਕਰ ਦੂੰਗਾ ਅੰਮ੍ਰਿਤਸਰ ਤੋਂ ਤੁਸੀਂ ਸਲੀਪਰ ਬੱਸ ਲੈ ਸਕਦੇ ਜੇ ਇਕੱਲੀ ਦਿੱਲੀ ਨਹੀਂ ਜੈਪੁਰ ਰਾਜਸਥਾਨ ਗੰਗਾਨਗਰ ਮਤਲਬ ਇੰਡੀਆ ਦੇ ਹਰ ਕੋਨੇ 'ਚ ਜਾਂਦੀਆਂ ਜੀ ਬੱਸਿਸ ਇੱਥੋਂ ਅਤੇ ਬਾਕੀ ਹੁਣ ਅੰਮ੍ਰਿਤਸਰ ਤੋਂ ਆਪਾਂ ਨਿਕਲ ਚੁੱਕੇ ਹਾਂ ਅਤੇ ਦੇਖਦੇ ਹਾਂ ਜਿੱਥੇ ਅਗਲਾ ਨੈਕਸਟ ਸਟੋਪ ਆਇਆ ਫਿਰ ਆਪਾਂ ਉੱਥੇ ਰੁਕਾਂਗੇ ਅਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਮਿਲਦੇ ਹਾਂ ਜੀ ਤੁਹਾਨੂੰ ਉੱਥੇ ਆਪਾਂ ਬਾਈ ਜੀ ਟਾਈਮ ਹੋ ਚੁੱਕਾ 3:30 ਦਾ ਅਤੇ ਹੁਣੇ ਖੁੱਲ੍ਹੀ ਅੱਖ ਸਾਹਮਣੇ ਚੈੱਕ ਪੋਸਟ ਆਈ ਹਰਿਆਣਾ ਰੋਡ ਟੈਕਸ ਆਫਿਸ ਆਈ ਥਿੰਕ ਇੱਥੇ ਟੈਕਸ ਵਗੈਰਾ ਦਿੰਦੇ ਆ ਅਤੇ ਬੱਸ 'ਚ ਰੌਲਾ ਜਿਹਾ ਪਈ ਜਾਂਦਾ ਕਿਸੇ ਦਾ ਫੋਨ ਫਾਨ ਆਈ ਥਿੰਕ ਚੋਰੀ ਚੋਰੀ ਹੋ ਗਿਆ ਥੱਲੇ ਜਿਹੜੇ ਸੀਟਾਂ ਦੇ ਬੈਠੇ ਸੀ ਪਸੈਂਜਰ ਉਹਨਾਂ 'ਚੋਂ ਇੱਕ ਨੇ ਸਾਈਡ ਡਰਿੰਕ ਕੀਤੀ ਸੀ ਬਾਕੀ ਹੁਣੇ ਜਾ ਗਈ ਆਈ ਥਿੰਕ ਬਾਲਾਂ ਬੂਲ ਲੰਘ ਲੁੰਘ ਗਿਆ ਵਾਂ ਸੋ ਦਿੱਲੀ ਤੋਂ ਪਹਿਲਾਂ ਇੱਥੇ ਬੱਸ ਰੁਕੀ ਆਪਣੀ ਹੋਰ ਵੀ ਬਹੁਤ ਸਾਰੀਆਂ ਬੱਸਾਂ ਰੁਕੀਆਂ ਸੋ ਲੁਧਿਆਣੇ ਵਾਲੇ ਸਟੋਪ 'ਤੇ ਤਾਂ ਜਾਗ ਨਹੀਂ ਆਈ ਅੰਦਰੋਂ ਬਹੁਤ ਹੀ ਜ਼ਿਆਦਾ ਬਿਊਟੀਫੁੱਲ ਆਪਾਂ ਨੇ
ਸੋ ਬਾਈ ਜੀ ਆਪਾਂ ਦਿੱਲੀ ਪਹੁੰਚ ਚੁੱਕੇ ਹਾਂ ਅਤੇ ਬੱਸ ਨੇ 7:30 ਵਜੇ ਆਪਾਂ ਨੂੰ ਅਪਰੋਕਸੀਮੇਟਲੀ ਲਾ ਦੇਣਾ ਜੀ ਲਾਲ ਕਿਲ੍ਹੇ ਦੇ ਕੋਲ। ਫਿਰ ਉੱਥੋਂ ਉੱਤਰ ਕੇ ਚੱਲਦੇ ਅੱਗੇ ਆਪਣੇ ਦੋਸਤ ਕੋਲ। ਆਹ ਪਿੱਛੇ ਪਤਾ ਨਹੀਂ ਕਿਹੜੀ ਬਿਲਡਿੰਗ ਆ, ਮੈਨੂੰ ਤਾਂ ਬਾਹਰ ਪਤਾ ਵੀ ਨਹੀਂ। ਅਤੇ ਬਾਕੀ ਦਿੱਲੀ ਦੇ ਵਿੱਚ ਐਂਟਰ ਹੋਈ ਜਾਂਦੀ ਆ ਬੱਸ। ਅਤੇ ਇਹਦਾ ਕਿਰਾਇਆ ਸੀ ਜੀ 800 ਰੁਪਏ, ਜਿਵੇਂ ਮੈਂ ਵੀਡੀਓ ਦੇ ਸ਼ੁਰੂ 'ਚ ਤੁਹਾਨੂੰ ਦੱਸਿਆ। ਅਤੇ ਗੁਰੂ ਤੇਗ ਬਹਾਦਰ ਮੈਮੋਰੀਅਲ ਇਹ ਜਗ੍ਹਾ ਵਾ। ਅਤੇ ਬੱਸ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ। ਸੋ ਅੱਗੇ ਤੋਂ ਮੈਂ ਜਦੋਂ ਵੀ ਕਿਤੇ ਜਰਨੀ ਕਰਨੀ ਹੋਊਗੀ ਟ੍ਰੇਨ ਤੋਂ ਪਹਿਲਾਂ ਇਹ ਬੱਸ ਹੀ ਪ੍ਰੈਫਰ ਕਰੂੰਗਾ। ਬਾਕੀ ਜੇ ਜ਼ਿਆਦਾ ਹੀ ਦੂਰ ਦਾ ਸਫ਼ਰ ਹੋਵੇ 2-3 ਦਿਨ ਦਾ, ਫਿਰ ਬੰਦਾ ਟ੍ਰੇਨ 'ਚ ਵਧੀਆ। ਬਟ ਜੇ 7-8 ਘੰਟੇ ਦਾ ਸਫ਼ਰ ਤਾਂ ਆਹ ਬੱਸ ਸਰਵਿਸ ਵਧੀਆ ਵਾ। ਸੋ ਹੁਣ ਆਪਾਂ ਤੁਹਾਨੂੰ ਉਤਰ ਕੇ ਮਿਲਦੇ ਹਾਂ ਜੀ। ਮਿੱਤਰੋ ਆਖਰੀ ਸਟੋਪ ਆ ਗਿਆ, ਭੱਜੂ ਭਜਾਈ ਪਾ ਦੀ ਉਹਨਾਂ ਬੂਹੇ ਖੜਕਾ ਦੇ, ਕਹਿੰਦੇ ਉਤਰੋ। ਸਾਹਮਣੇ ਰਾਜਘਾਟ ਲਓ ਵੀ ਹੁਣ ਆਪਾਂ ਚੱਲਦੇ ਹਾਂ, ਬੱਸ ਜੋ ਲੱਗੇ ਹਾਂ ਉਤਰਨ। ਦਿੱਲੀ ਗੇਟ ਖੱਬੇ ਹੱਥ, ਲਾਲ ਕਿਲ੍ਹਾ ਵੀ ਇੱਧਰ ਖੱਬੇ ਹੱਥ, ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਵੀ ਉੱਧਰ ਆ। ਆਪਣੀ ਬੱਸ ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹਦੇ 'ਚ ਆਪਾਂ ਟਰੈਵਲ ਕੀਤਾ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ। ਅਤੇ ਵਧੀਆ ਐਕਸਪੀਰੀਅੰਸ ਸੀ ਅਤੇ ਟਿਕਟ ਸੀ 800। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਥੈਂਕਸ ਫੋਰ ਵਾਚਿੰਗ ਦਿਸ ਵੀਡੀਓ।